प्रोग्राम देश प्रदेश के सारे ही दर्शकों बलजिंदर सिंह अटवाल वालों सत श्री अकाल। आप सारे का ही प्रोग्राम देश प्रदेश दे विच निघा ते हार्दिक स्वागत है। हर हफ्ते की तरह एक नवा एपीसोड लैके थोड़ी सेवा दे विच हाज़र हो गए हाँ। इस उम्मीद दे नाल कि थानू साडा अज दा प्रोग्राम साडी अज दी कोशिश भी पसंद आवेगी। सिख धर्म की जदों आप गल करते हाँ तो दुनिया के नवीन धर्मों के विचों धर्म है और इसनों साइंटिफिक धर्म भी कहा जाता है और सर्वसांझा धर्म भी कहा जाता है क्योंकि समुची मानवता के वास्ते इसका संदेश है। अव्वल अल्लाह नूर उपाया कुदरत के सब बंदे एक नूर ते सब जग उपजया कौन भले को मंदे। किसी भी जात दे वास्ते किसी भी धर्म दे वास्ते किसी फिरके दे वास्ते जां किसी मुल्क दे वास्ते इसका संदेश नहीं है। सर्वसांझी मानुखता दे वास्ते सर्वसांझा संदेश है गुरबाणी दे विच। और गुरबाणी जिहड़ी है सानू भरम भुलेखियां तों उपर चुकदी है कर्म कांडां तों वरजदी है। लोड़ है सानू गुरबाणी नूं विचारन दी। रब कोई डराउण वाली चीज़ नहीं है। रब दे असीं बच्चे हाँ। बाप तो कभी डरना नहीं चाहिए उसका सत्कार करना चाहिए है उसका हुक्म मनना चाहिए है। जब असी गुरबाणी नहीं विचारते ही असी अज कर्म कांडा के फसे हुए हाँ भरम भुलेखों के और वहमा भरमों के फसे हुए हाँ। साड़ी कोशिश होंगी है कि धार्मिक सैगमेंट के योजे प्रचारक लिया जाए सानू गुरबाणी बारे सही दस सकन सानू भरम भुलेखों के कढ सकन। अज दे हरजिंदर सिंह थिंद होना दे इंटरव्यू सैगमेंट दे विच मेहमान होणगे सरदार परमजीत सिंह जी उत्तराखंड। Thank you.
ਜ਼ਿੰਦਗੀ ਸੰਘਰਸ਼ ਦਾ ਦੂਜਾ ਨਾਂ ਜੇ ਤੁਸੀਂ ਕਿਸੇ ਵੀ ਔਖੇ ਸਮੇਂ 'ਚੋਂ ਗੁਜ਼ਰ ਰਹੇ ਹੋ ਜੇ ਤੁਹਾਡਾ ਕੋਈ ਸੀਰੀਅਸ ਕਾਰ ਐਕਸੀਡੈਂਟ ਹੋ ਗਿਆ ਜਾਂ ਕਿਸੇ ਸੰਗੀਨ ਪੁਲਿਸ ਕੇਸ ਵਿੱਚ ਫਸ ਗਏ ਹੋ ਤੁਸੀਂ ਸਾਡੇ ਐਬਟਫਰਡ ਜਾਂ ਸਰੀ ਆਫਿਸ ਜਦ ਮਰਜ਼ੀ ਫੋਨ ਕਰ ਸਕਦੇ ਹੋ ਵੀ ਆਰ ਓਨਲੀ ਅ ਫੋਨ ਕਾਲ ਅਵੇ ਚਿੱਕੇ ਬੰਦ ਫਲੋਰ ਲਈ ਪੇਚ ਕਸਣੇ ਨਾ ਭੁੱਲੋ ਕਾਰਪਟ ਬਦਲਣਾ ਹੋਵੇ ਅੰਡਰਪੈਡ ਦਾ ਖਾਸ ਖਿਆਲ ਰੱਖੋ ਛੋਟੀਆਂ ਗੱਲਾਂ ਵੱਡੇ ਫਰਕ ਦਮਦਾਰ ਫਲੋਰ ਦੇ ਦਮਦਾਰ ਨੁਸਖਿਆਂ ਵਾਸਤੇ ਫਲੋਰਿੰਗ ਡਾਕਟਰ ਕੋਲ ਆਓ ਵਧੀਆ ਕੰਮ ਵਧੀਆ ਕੁਆਲਿਟੀ ਸਭ ਤੋਂ ਵਧੀਆ ਕੀਮਤ ਫਲੋਰਿੰਗ ਡਾਕਟਰ ਨੰਬਰ 1 Karen thought she won a gift card, but we had a much bigger surprise for her. We rise by lifting others. Besant Motors. Joe's Discount to ghar di sajavat layi khoobsurat decoration items ate kitchen da har tarah da saman milda hai. Vakh-vakh designs wale khulle paande ate patile har size vich available han. Inna di apni banwai crockery jive cup te plates aadi vi pahunch chuke han. Eh Canada par vich wholesale vi karde han. Call 604-501-9388. Visit 83561 20th Street. Joe's Discount. ਜੇਕਰ ਤੁਸੀਂ ਕੰਪਲੀਟ ਫਾਈਨੈਂਸ਼ੀਅਲ ਪਲੈਨਿੰਗ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਇਨਵੈਸਟਮੈਂਟ ਪਲਾਨ ਕਰਨਾ ਚਾਹੁੰਦੇ ਹੋ ਸਕਰੀਨ ਤੋਂ ਸਾਡਾ ਨੰਬਰ ਲੈ ਕੇ ਕਾਲ ਕਰ ਸਕਦੇ ਹੋ ਮਾਂ ਬਤਾਏ ਨਾ ਪਲੀਜ਼ ਇਧਰ ਆਓ ਮੈਂ ਬਤਾਤੀ ਹੂੰ ਪੁੱਛੋ ਕਿਆ ਪੁੱਛਣਾ ਹੈ ਦਾਦੀ ਇਹ ਪਿਓਰ ਕਿਆ ਹੁੰਦਾ ਹੈ ਪਿਓਰ ਪਿਓਰ ਹੈ ਸ਼ੁੱਧ ਪਿਓਰ ਹੈ ਖਾਲਿਸ ਪਿਓਰ ਹੈ ਪਰਿਵਾਰ ਕੇ ਰਿਸ਼ਤੇ ਜੈਸੇ ਮਾਂ ਕਾ ਬੇਟੇ ਸੇ बहन का भाई से, बेटी का बाप से, दादी का पोते से, और पोते का बेसन के लड्डू से। बिल्कुल ऐसा ही प्योर रिश्ता है शेर बेसन का सिर्फ चने की दाल से बना शुद्ध और खालिस शेर बेसन ਤੁਹਾਡੀ ਆਪਣੀ ਪ੍ਰੀਮੀਅਰ ਯੂਜ਼ ਟਰੱਕ ਡੀਲਰਸ਼ਿਪ ਹੁਣ ਕੈਲਗਰੀ ਵਿੱਚ ਖੁੱਲ ਗਈ ਹੈ ਵੈਲਿਊ ਟਰੱਕ ਸੇਲਜ਼
पिछले 15 सालों तो मार्केट विच अपनी डेडिकेटेड सेल सर्विस करके जाने जाते हैं वैल्यू ट्रैक सेल्स। अपने कस्टमर्स दी सपोर्ट नाल हुन वेस्टर्न कैनेडा विच भी अवेलेबल हैं। एथे तुहानू लो माइलेज अते रेप्यूटेबल फ्लीट्स तो ऑफ लीज ट्रक्स मिलेंगे। हर ट्रक टॉप नॉच कंडीशन अते शानदार कीमतां नाल। वधिया डील्स लई कॉल 4036716700 और विजिट 7717 84th Street साउथ ईस्ट कैलगरी। प्रीमियर कलेजन सरी बीसी गड्डी होंडा दी है या किसी भी ब्रांड दी लंबे समय तो सेवा कर दी आ रही ऑटो बॉडी शॉप प्रीमियर कलेजन।
ਇੰਡੀਆ, ਪਾਕਿਸਤਾਨ, ਯੂਰਪ ਜਾਂ US ਜਾਣ ਲਈ ਹਵਾਈ ਟਿਕਟਾਂ ਲੱਭ ਰਹੇ ਹੋ ਤਾਂ ਗਿੱਲ ਇੰਟਰਨੈਸ਼ਨਲ ਟ੍ਰੈਵਲ ਦਾ ਨਾਮ ਯਾਦ ਰੱਖੋ। ਅਸੀਂ ਤੁਹਾਡੇ ਬਜਟ ਮੁਤਾਬਿਕ ਇੰਡੀਆ ਦੇ ਟੂਰ ਪੈਕੇਜਸ ਵੀ ਪੇਸ਼ ਕਰਦੇ ਹਾਂ। ਛੁੱਟੀਆਂ ਮਨਾਉਣ ਮੈਕਸੀਕੋ, ਯੂਰਪ, ਕੈਰੇਬੀਅਨ ਜਾਂ ਹਵਾਈ ਜਾਣਾ ਹੈ, ਬਸ ਗਿੱਲ ਇੰਟਰਨੈਸ਼ਨਲ ਟ੍ਰੈਵਲ ਦਾ ਨਾਮ ਯਾਦ ਰੱਖੋ। ਵੈਡਿੰਗ ਪੈਕੇਜਸ ਅਤੇ ਕਰੂਜ਼ਸ ਤੇ ਵੀ ਮਾਹਰ। 1982 ਤੋਂ ਤੁਹਾਡੀ ਸੇਵਾ ਵਿੱਚ। ਗਿੱਲ ਇੰਟਰਨੈਸ਼ਨਲ ਟ੍ਰੈਵਲ ਕੈਨੇਡਾ ਦੀਆਂ ਸਭ ਤੋਂ ਵੱਡੀਆਂ ਇੰਡੀਅਨ ਟ੍ਰੈਵਲ ਏਜੰਸੀਜ਼ ਵਿੱਚੋਂ ਇੱਕ ਹੈ। ਕਾਲ 604-589-9000 ਔਰ ਵਿਜ਼ਿਟ gilltravels.com। ਯੈਸਪੀ ਕਾਰਪੋਰੇਟ ਪਿਛਲੇ 28 ਸਾਲ ਤੋਂ ਫਲੋਰਿੰਗ ਦੀਆਂ ਤੁਹਾਡੀਆਂ ਲੋੜਾਂ ਪੂਰੀਆਂ ਕਰਦਾ ਆ ਰਿਹਾ ਬੈਸਟਵੇ ਕਾਰਪੋਰੇਟ। ਹੁਣ ਬੈਸਟਵੇ ਕਾਰਪੋਰੇਟ ਦੀਆਂ ਦੋਹਾਂ ਲੋਕੇਸ਼ਨਾਂ 'ਤੇ ਨਵੇਂ ਡਿਜ਼ਾਈਨ ਦੇ ਨਾਲ ਕਾਰਪੇਟ, ਹਾਰਡਵੁੱਡ ਅਤੇ ਏਰੀਆ ਰਗਸ 'ਤੇ ਭਾਰੀ ਸੇਲ। ਬੈਸਟਵੇ ਕਾਰਪੇਟ, ਬ੍ਰੈਂਪਟਨ ਅਤੇ ਸਕਾਰਬਰੋ ਤੁਹਾਡੇ ਵਾਸਤੇ ਬੈਸਟਵੇ ਕਾਰਪੇਟ। ਜੇਕਰ ਤੁਸੀਂ ਕੰਪਲੀਟ ਫਾਈਨੈਂਸ਼ੀਅਲ ਪਲੈਨਿੰਗ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਇਨਵੈਸਟਮੈਂਟ ਪਲਾਨ ਕਰਨਾ ਚਾਹੁੰਦੇ ਹੋ, ਸਕਰੀਨ ਤੋਂ ਸਾਡਾ ਨੰਬਰ ਲੈ ਕੇ ਕਾਲ ਕਰ ਸਕਦੇ ਹੋ। ਐਬਟਸਫੋਰਡ ਤੇ ਸਮੁੱਚੀ ਫਰੇਜ਼ਰ ਵੈਲੀ ਦੀ ਕਾਮਯਾਬ ਪੰਜਾਬੀ ਕਮਿਊਨਿਟੀ ਦਾ ਹਿੱਸਾ ਹੋਣ ਦਾ ਸਾਨੂੰ ਬਹੁਤ ਹੀ ਫਖਰ ਹੈ। ਜੇ ਕਿਸੇ ਤਰ੍ਹਾਂ ਦਾ ਕੋਈ ਕਾਰ ਐਕਸੀਡੈਂਟ ਦਾ ਕੇਸ ਹੋਵੇ ਜਾਂ ਕ੍ਰਿਮੀਨਲ ਲਾਅ ਦਾ ਕੇਸ ਹੋਵੇ, ਤੁਸੀਂ ਸਾਡੇ ਐਬਟਸਫੋਰਡ ਜਾਂ ਸਰੀ ਆਫਿਸ ਜਦ ਮਰਜ਼ੀ ਕਾਲ ਕਰ ਸਕਦੇ ਹੋ। ਵੀ ਆਰ ਓਨਲੀ ਅ ਫੋਨ ਕਾਲ ਅਵੇ।
ਤੁਹਾਡਾ ਟਾਇਲ ਸ਼ੋਰੂਮ ਪੈਰਾਡਾਈਮ ਸਰਵਿਸਿਜ਼ ਕੋਲ ਹੈ ਸ਼ਾਨਦਾਰ ਟਾਇਲਸ ਮੋਜ਼ੇਕ ਲੈਮੀਨੇਟ ਇੰਜੀਨੀਅਰਡ ਵੁੱਡ ਅਤੇ ਵਾਟਰਪ੍ਰੂਫ ਫਲੋਰਿੰਗ ਦੀ ਬਿਹਤਰੀਨ ਸਿਲੈਕਸ਼ਨ ਖੂਬਸੂਰਤ ਫਲੋਰਸ ਹੋਣ ਜਾਂ ਵਾਲ ਫੀਚਰਸ ਸਭ ਤੋਂ ਵੱਧ ਵੈਰਾਇਟੀ ਮਿਲੇਗੀ ਪੈਰਾਡਾਈਮ ਸਰਵਿਸਿਜ਼ ਤੇ ਅਤੇ ਉਹ ਵੀ ਤੁਹਾਡੇ ਬਜਟ ਦੇ ਮੁਤਾਬਿਕ ਕਲਾਇੰਟਸ ਲਈ ਫ੍ਰੀ ਡਿਜ਼ਾਈਨਿੰਗ ਕੰਸਲਟੇਸ਼ਨਸ ਵੀ ਅਵੇਲੇਬਲ ਹਨ ਪੈਰਾਡਾਈਮ ਹਫਤੇ ਦੇ 7 ਦਿਨ ਖੁੱਲੇ 134 ਐਂਡ 76th ਐਵੇਨਿਊ ਸਰੀ 778-592-4500 ਪੈਰਾਡਾਈਮ ਸਰਵਿਸਿਜ਼ ਫੋਰਡਪਨਾ ਟਾਇਲ ਸ਼ੋਰੂਮ ਉਜਲਾ ਭਵਿੱਖ ਅਤੇ ਪਰਿਵਾਰ ਦੀ ਪ੍ਰੋਟੈਕਸ਼ਨ ਜ਼ਿੰਦਗੀ ਦੇ ਸਭ ਤੋਂ ਮਹੱਤਵਪੂਰਨ ਮਸਲੇ ਹਨ ਲਾਈਫ ਇੰਸ਼ੋਰੈਂਸ ਡਿਸੇਬਿਲਿਟੀ ਇੰਸ਼ੋਰੈਂਸ RRSP ਅਤੇ ਬੱਚਿਆਂ ਦੀ ਐਜੂਕੇਸ਼ਨ ਪਲਾਨਸ ਇਹ ਸਭ ਕੁਝ ਲਈ ਇੱਕੋ ਇੱਕ ਕਮਿਊਨਿਟੀ ਦਾ ਜਾਣਿਆ ਪਹਿਚਾਣਿਆ ਨਾਮ ਰਾਜ ਮਾਨ ਓਨਟੇਰੀਓ ਦੀ ਮੰਨੀ ਪਰਮੰਨੀ ਰਾਇਲ ਸਟਾਰ ਰਿਐਲਟੀ ਜਿਨ੍ਹਾਂ ਦੇ ਆਫਿਸ ਹੁਣ ਓਨਟੇਰੀਓ ਦੇ ਤਕਰੀਬਨ ਹਰ ਸ਼ਹਿਰ ਵਿੱਚ ਹਨ ਹੈਡ ਆਫਿਸ 410 ਅਤੇ ਸਟੀਲਸ ਤੇ ਹੈ ਰੋਇਲ ਸਟਾਰ ਦੀ ਟੀਮ ਜੁਆਇਨ ਕਰਨ ਲਈ ਪਰਮਿੰਦਰ ਢਿੱਲੋਂ ਨੂੰ ਸੰਪਰਕ ਕਰੋ 905-793-1111 ਰੋਇਲ ਸਟਾਰ ਬਿਊਟੀ ਪ੍ਰੀਮੀਅਰ ਕਲੀਜਨ ਸਰੀ ਬੀਸੀ ਗੱਡੀ ਹੋਂਡਾ ਦੀ ਹੈ ਜਾਂ ਕਿਸੇ ਵੀ ਬ੍ਰਾਂਡ ਦੀ ਲੰਮੇ ਸਮੇਂ ਤੋਂ ਸੇਵਾ ਕਰਦੀ ਆ ਰਹੀ ਆਟੋ ਬੋਡੀ ਸ਼ਾਪ ਪ੍ਰੀਮੀਅਰ ਕਲੀਜਨ ਪ੍ਰੋਗਰਾਮ ਦੇਸ਼ ਪ੍ਰਦੇਸ਼ ਦੇ ਵਿੱਚ ਜਿੱਥੇ ਅਸੀਂ ਆਪਣੇ ਧਰਮ ਦੇ ਨਾਲ ਜੁੜਨ ਦੇ ਵਾਸਤੇ ਯਤਨ ਕਰਦੇ ਹਾਂ ਸੈਗਮੈਂਟਸ ਪੇਸ਼ ਕਰਦੇ ਹਾਂ ਇੰਟਰਵਿਊਜ਼ ਪੇਸ਼ ਕੀਤੀਆਂ ਜਾਂਦੀਆਂ ਹਨ ਉਸ ਦੇ ਨਾਲ ਨਾਲ ਇਹ ਵੀ ਤਾਂ ਬਹੁਤ ਜ਼ਰੂਰੀ ਹੈ ਕਿ ਸਾਨੂੰ ਪਤਾ ਹੋਵੇ ਸਾਡਾ ਵਿਰਸਾ ਕੀ ਹੈ ਸਾਡਾ ਇਤਿਹਾਸ ਕੀ ਹੈ ਸਾਡਾ ਸੱਭਿਆਚਾਰ ਕੀ ਹੈ ਸਾਡੀ ਬੋਲੀ ਦਾ ਜ਼ਿੰਦਾ ਰਹਿਣਾ ਬਹੁਤ ਜ਼ਰੂਰੀ ਹੈ ਔਰ ਇਸ ਦੇ ਨਾਲ ਨਾਲ ਸਾਡਾ ਲੋਕ ਸੰਗੀਤ ਜਿਹੜਾ ਹੈ ਉਹ ਬਹੁਤ ਅਹਿਮੀਅਤ ਰੱਖਦਾ ਹੈ ਕਿਸੇ ਵੀ ਕੌਮ ਦੇ ਵਾਸਤੇ ਉਸਦਾ ਲੋਕ ਸੰਗੀਤ ਅਤੇ ਬੋਲੀ ਬਹੁਤ ਹੀ ਜ਼ਰੂਰੀ ਹੈ ਇਸ ਤੋਂ ਬਿਨਾਂ ਕੋਈ ਵੀ ਕਲਚਰ ਹੈ ਕੋਈ ਵੀ ਕੌਮ ਹੈ ਖਤਮ ਹੋ ਜਾਂਦੀ ਹੈ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਣੇ ਲੋਕ ਸੰਗੀਤ ਦੇ ਵਿੱਚੋਂ ਮਿਰਜ਼ੇ ਦੀ ਗਾਥਾ ਸੁਣਦੇ ਹਾਂ ਕੈਨੇਡੀਅਨ ਕਲਾਕਾਰ ਪਵਨਜੋਤ ਭਾਟੀਆ ਦੀ ਆਵਾਜ਼ ਦੇ ਵਿੱਚ ਦੇਵੇ ਅੱਧ ਵਿਚਾਲੇ ਡੋਬਤੀ ਨਾ ਚੜਿਆ ਤੁੜ ਪਿਆਰ ਨਾ
ਨਾ ਸਹੁਰਿਆਂ ਦੇ ਘਰ ਅੱਪੜੀ ਨਾ ਦਿਲ ਚਾਹਿਆ ਮਾਰਿਆ ਖਾਂ ਸੱਚ ਧਰੀ ਕਿਆ ਵਾਲਿਆ ਆਖਾਂ ਸੱਚ ਤਰੀਕਿਆਂ ਵਾਲਿਆ ਮੇਰੀ ਕਿਸਮਤ ਦੇਗੀ ਹਾਰ ਆਖਾਂ ਸੱਚ ਤਰੀਕਿਆਂ ਵਾਲਿਆ ਮੇਰੀ ਕਿਸਮਤ ਦੇਗੀ ਇਹ ਸਨ ਸਾਡੇ ਕੈਨੇਡੀਅਨ ਜੰਪਲ ਕਲਾਕਾਰ ਪਵਨਜੋਤ ਸਿੰਘ ਭਾਟੀਆ ਜਿਹੜੇ ਕਿ ਬਚਪਨ ਤੋਂ ਹੀ ਉਸਤਾਦ ਲਾਲ ਚੰਦ ਜਮਲਾ ਜੱਟ ਉਹਨਾਂ ਦਾ ਗੀਤ ਸੰਗੀਤ ਸੁਣਦੇ ਰਹੇ ਹਨ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਦੀ ਗਾਇਕੀ ਦੇ ਉੱਤੇ ਵੀ ਉਹਨਾਂ ਦਾ ਅਸਰ ਹੈ ਉਮੀਦ ਕਰਦਾ ਹਾਂ ਦੇਸ਼ ਪ੍ਰਦੇਸ਼ ਦੇ ਸਟੂਡੀਓ ਦੇ ਵਿੱਚੋਂ ਅੱਜ ਉਹਨਾਂ ਦਾ ਪੇਸ਼ ਕੀਤਾ ਗਿਆ ਇਹ ਗੀਤ ਵੀ ਤੁਹਾਨੂੰ ਪਸੰਦ ਆਇਆ ਹੋਵੇਗਾ ਐਬਟਸਫੋਰਡ ਅਤੇ ਸਮੁੱਚੀ ਫਰੇਜ਼ਰ ਵੈਲੀ ਦੀ ਕਾਮਯਾਬ ਪੰਜਾਬੀ ਕਮਿਊਨਿਟੀ ਦਾ ਹਿੱਸਾ ਹੋਣ ਦਾ ਸਾਨੂੰ ਬਹੁਤ ਹੀ ਫਖਰ ਹੈ ਜੇ ਕਿਸੇ ਤਰ੍ਹਾਂ ਦਾ ਕੋਈ ਕਾਰ ਐਕਸੀਡੈਂਟ ਦਾ ਕੇਸ ਹੋਵੇ ਜਾਂ ਕ੍ਰਿਮੀਨਲ ਲਾਅ ਦਾ ਕੇਸ ਹੋਵੇ ਤੁਸੀਂ ਸਾਡੇ ਐਬਟਸਫੋਰਡ ਜਾਂ ਸਰੀ ਆਫਿਸ ਜਦ ਮਰਜ਼ੀ ਕਾਲ ਕਰ ਸਕਦੇ ਹੋ ਵੀ ਆਰ ਓਨਲੀ ਅ ਫੋਨ ਕਾਲ ਅਵੇ ਓਨਟੇਰੀਓ ਦੀ ਮੰਨੀ ਪਰਮੰਨੀ ਰੋਇਲ ਸਟਾਰ ਰਿਐਲਟੀ ਜਿਨ੍ਹਾਂ ਦੇ ਆਫਿਸ ਹੁਣ ਓਨਟੇਰੀਓ ਦੇ ਤਕਰੀਬਨ ਹਰ ਸ਼ਹਿਰ ਵਿੱਚ ਹਨ ਹੈੱਡ ਆਫਿਸ 410 ਅਤੇ ਸਟੀਲਸ ਤੇ ਹੈ ਰੋਇਲ ਸਟਾਰ ਦੀ ਟੀਮ ਜੁਆਇਨ ਕਰਨ ਲਈ ਪਰਮਿੰਦਰ ਢਿੱਲੋਂ ਨੂੰ ਸੰਪਰਕ ਕਰੋ 905-793-1111 ਰੋਇਲ ਸਟਾਰ ਬਿਊਟੀ ਇੰਡੀਆ ਪਾਕਿਸਤਾਨ ਯੂਰਪ ਜਾਂ US ਜਾਣ ਲਈ ਹਵਾਈ ਟਿਕਟਾਂ ਲੱਭ ਰਹੇ ਹੋ ਤਾਂ ਗਿੱਲ ਇੰਟਰਨੈਸ਼ਨਲ ਟ੍ਰੈਵਲ ਦਾ ਨਾਮ ਯਾਦ ਰੱਖੋ ਅਸੀਂ ਤੁਹਾਡੇ ਬਜਟ ਮੁਤਾਬਿਕ ਇੰਡੀਆ ਦੇ ਟੂਰ ਪੈਕੇਜਸ ਵੀ ਪੇਸ਼ ਕਰਦੇ ਹਾਂ ਛੁੱਟੀਆਂ ਮਨਾਉਣ ਮੈਕਸੀਕੋ ਯੂਰਪ ਕੈਰੇਬੀਅਨ ਜਾਂ ਹਵਾਈ ਜਾਣਾ ਹੈ ਬਸ ਗਿੱਲ ਇੰਟਰਨੈਸ਼ਨਲ ਟ੍ਰੈਵਲ ਦਾ ਨਾਮ ਯਾਦ ਰੱਖੋ ਵੈਡਿੰਗ ਪੈਕੇਜਸ ਅਤੇ ਕਰੂਜ਼ਸ ਤੇ ਵੀ ਮਾਹਰ 1982 ਤੋਂ ਤੁਹਾਡੀ ਸੇਵਾ ਵਿੱਚ ਗਿੱਲ ਇੰਟਰਨੈਸ਼ਨਲ ਟ੍ਰੈਵਲ ਕੈਨੇਡਾ ਦੀਆਂ ਸਭ ਤੋਂ ਵੱਡੀਆਂ ਇੰਡੀਅਨ ਟ੍ਰੈਵਲ ਏਜੰਸੀਜ਼ ਵਿੱਚੋਂ ਇੱਕ ਹੈ ਕਾਲ 604-589-9000 ਔਰ ਵਿਜ਼ਿਟ gilltravels.com ਬੈਸਟਵੇ ਕਾਰਪਟ ਪਿਛਲੇ 28 ਸਾਲ ਤੋਂ ਫਲੋਰਿੰਗ ਦੀਆਂ ਤੁਹਾਡੀਆਂ ਲੋੜਾਂ ਪੂਰੀਆਂ ਕਰਦਾ ਆ ਰਿਹਾ ਬੈਸਟਵੇ ਕਾਰਪਟ ਹੁਣ ਬੈਸਟਵੇ ਕਾਰਪਟ ਦੀਆਂ ਦੋਹਾਂ ਲੋਕੇਸ਼ਨਾਂ 'ਤੇ ਨਵੇਂ ਡਿਜ਼ਾਈਨ ਦੇ ਨਾਲ ਕਾਰਪਟ ਹਾਰਡਵੁੱਡ ਅਤੇ ਏਰੀਆ ਰੱਗਸ 'ਤੇ ਭਾਰੀ ਸੇਲ ਬੈਸਟਵੇ ਕਾਰਪਟ ਬ੍ਰੈਂਪਟਨ ਅਤੇ ਸਕਾਰਬਰੋ ਤੁਹਾਡੇ ਵਾਸਤੇ ਬੈਸਟਵੇ ਕਾਰਪਟ ਪੈਰਾਡਾਈਮ ਤੁਹਾਡਾ ਟਾਇਲ ਸ਼ੋਰੂਮ ਪੈਰਾਡਾਈਮ ਸਰਵਿਸਿਜ਼ ਕੋਲ ਹੈ ਸ਼ਾਨਦਾਰ ਟਾਇਲਸ ਮੋਜ਼ੇਕ ਲੈਮੀਨੇਟ ਇੰਜੀਨੀਅਰਡ ਵੁੱਡ ਅਤੇ ਵਾਟਰਪ੍ਰੂਫ ਫਲੋਰਿੰਗ ਦੀ ਬਿਹਤਰੀਨ ਸਿਲੈਕਸ਼ਨ ਖੂਬਸੂਰਤ ਫਲੋਰਸ ਹੋਣ ਜਾਂ ਵਾਲ ਫੀਚਰਸ ਸਭ ਤੋਂ ਵੱਧ ਵੈਰਾਈਟੀ ਮਿਲੇਗੀ ਪੈਰਾਡਾਈਮ ਸਰਵਿਸਿਜ਼ ਤੇ ਅਤੇ ਉਹ ਵੀ ਤੁਹਾਡੇ ਬਜਟ ਦੇ ਮੁਤਾਬਿਕ ਕਲਾਇੰਟਸ ਲਈ ਫ੍ਰੀ ਡਿਜ਼ਾਈਨਿੰਗ ਕੰਸਲਟੇਸ਼ਨਸ ਵੀ ਅਵੇਲੇਬਲ ਹਨ ਪੈਰਾਡਾਈਮ ਹਫਤੇ ਦੇ 7 ਦਿਨ ਖੁੱਲੇ 134 and 76th Avenue ਸਰੀ 778-592-4500 ਪੈਰਾਡਾਈਮ ਸਰਵਿਸਿਜ਼ ਫੋਡਪਨਾ ਟਾਇਲ ਸ਼ੋਰੂਮ ਓਏ ਮੈਨੂੰ ਤਾਂ ਆਪਣੀਆਂ ਅੱਖਾਂ ਤੇ ਯਕੀਨ ਹੀ ਨਹੀਂ ਆਉਂਦਾ ਕਿ ਇਹ ਉਹੀ ਸਿੰਮੀ ਆ ਜਿਹੜੀ ਇੰਡੀਆ ਗਈ ਸੀ ਓਵਰਵੇਟ ਨਾਲ ਤੇ ਹੁਣ ਆਈ ਹੈ ਪਰਫੈਕਟ ਸ਼ੇਪ ਨਾਲ ਇੰਨਾ ਹੀ ਨਹੀਂ ਮੇਰੀ ਸ਼ੂਗਰ ਤੇ ਖਰਾਟਿਆਂ ਦੀ ਪ੍ਰੋਬਲਮ ਵੀ ਠੀਕ ਹੋ ਗਈ ਹੈ ਜੀ ਹਾਂ ਮੋਟਾਪੇ ਦਾ ਚਾਹੇ ਕੋਈ ਵੀ ਕਾਰਨ ਹੋਵੇ ਪਰ ਮੋਟਾਪੇ ਦੇ ਪੱਕੇ ਤੇ ਸਫਲ ਇਲਾਜ ਲਈ ਨਾਰਥ ਇੰਡੀਆ ਦਾ ਸਭ ਤੋਂ ਭਰੋਸੇਮੰਦ ਅਤੇ ਸਕਸੈਸਫੁਲ ਬੈਰੀਐਟ੍ਰਿਕ ਸਰਜਰੀ ਸੈਂਟਰ ਜੰਮੂ ਹਸਪੀਟਲ ਜਲੰਧਰ ਵਰਲਡ ਕਲਾਸ ਫੈਸਿਲਿਟੀਜ਼ ਐਟ ਅਫੋਰਡੇਬਲ ਪ੍ਰਾਈਸਿਸ ਵਧੇਰੇ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ ਜੰਮੂ ਹਸਪੀਟਲ ਦੇ ਡਾਕਟਰ ਗੁਰਵਿੰਦਰ ਸਿੰਘ ਜੰਮੂ ਨੂੰ ਕਾਲ ਕਰੋ 98 140 70 870 ਪ੍ਰੋਗਰਾਮ ਦੇਸ਼ ਪ੍ਰਦੇਸ਼ ਦੇ ਅਗਲੇ ਸੈਗਮੈਂਟ ਦੇ ਵਿੱਚ ਸਿੱਖ ਇਜ਼ਮ ਦੇ ਵਿੱਚ ਗੁਰਮਤ ਦੇ ਅਨੁਸਾਰ ਸਿੱਖ ਕੌਣ ਹੈ ਸਿੱਖੀ ਕੀ ਹੈ ਸਿੰਘ ਜਾਂ ਖਾਲਸਾ ਕੀ ਹੈ ਇਸ ਦੀ ਵਿਚਾਰ ਚੱਲੇਗੀ ਪ੍ਰੋਫੈਸਰ ਸਰਬਜੀਤ ਸਿੰਘ ਧੁੰਦਾ ਹੁਣੀ ਆਪਣੇ ਵਿਚਾਰ ਪੇਸ਼ ਕਰਨਗੇ ਵਿਸਾਖੀ ਦੇ ਮੌਕੇ 'ਤੇ ਅਸੀਂ ਖਾਲਸਾ ਡੇ ਮਨਾਉਂਦੇ ਹਾਂ ਦੁਨੀਆ ਭਰ ਦੇ ਵਿੱਚ ਇਸ ਨੂੰ ਬਹੁਤ ਵੱਡੀ ਪੱਧਰ 'ਤੇ ਮਨਾਇਆ ਜਾਂਦਾ ਹੈ ਬਹੁਤ ਵੱਡੇ ਨਗਰ ਕੀਰਤਨ ਹੁੰਦੇ ਹਨ ਔਰ ਜਸ਼ਨ ਮਨਾਏ ਜਾਂਦੇ ਹਨ ਪਰ ਕੀ ਅਸੀਂ ਇਸ ਗੱਲ ਦਾ ਪ੍ਰਚਾਰ ਕਰਦੇ ਹਾਂ ਜਾਂ ਅਸੀਂ ਸਿੱਖਦੇ ਹਾਂ ਕਿ ਇਹ ਦਿਨ ਦੀ ਕੀ ਮਹੱਤਤਾ ਹੈ ਖਾਲਸਾ ਕੀ ਹੈ ਸਿਰਫ ਬਾਣਾ ਪਾ ਕੇ ਕੋਈ ਸਿੱਖ ਨਹੀਂ ਬਣ ਸਕਦਾ ਜਾਂ ਖਾਲਸਾ ਨਹੀਂ ਬਣ ਸਕਦਾ ਬਾਣੇ ਦੇ ਨਾਲ ਨਾਲ ਬਾਣੀ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਬਾਣੀ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ ਉਸ 'ਤੇ ਚੱਲਣਾ ਬਹੁਤ ਜ਼ਰੂਰੀ ਹੈ ਅਤੇ ਸਿੱਖੀ ਸਿਧਾਂਤਾਂ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਸਾਡੇ ਕੋਲ ਅੱਜ ਗੁਰਬਾਣੀ ਦਾ ਖਜ਼ਾਨਾ ਹੈ ਗੁਰਬਾਣੀ ਨੂੰ ਸਮਝ ਕੇ ਸਿੱਖ ਨੇ ਆਪਣੀ ਜ਼ਿੰਦਗੀ ਨੂੰ ਉੱਚਾ ਅਤੇ ਸੁੱਚਾ ਬਣਾਉਣਾ ਹੈ ਜਦੋਂ ਅਸੀਂ ਵੇਖਦੇ ਹਾਂ ਕਿਉਂਕਿ
ਗੁਰੂ ਸਾਹਿਬ ਨੇ ਸਾਨੂੰ ਜਿਹੜਾ ਅਮੋਲਕ ਖਜ਼ਾਨਾ ਗੁਰਬਾਣੀ ਦਾ ਬਖਸ਼ਿਸ਼ ਕੀਤਾ, ਜਿਹੜਾ ਅੱਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਮੌਜੂਦ ਹੈ, ਉਸ ਨੂੰ ਪੜ੍ਹ ਕੇ ਸਮਝ ਕੇ ਅਸੀਂ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੱਕ ਜਿਹੜੀ ਜੀਵਨ ਜੁਗਤ ਸਾਨੂੰ ਗੁਰੂ ਸਾਹਿਬ ਨੇ ਦਰਸਾਈ ਹੈ, ਕਿਵੇਂ ਜ਼ਿੰਦਗੀ ਨੂੰ ਜਿਉਣਾ ਹੈ, ਉਹ ਅੱਜ ਸਾਡੇ ਕੋਲ ਗੁਰਬਾਣੀ ਦੇ ਰੂਪ ਵਿੱਚ ਖਜ਼ਾਨਾ ਪਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਕਰਕੇ ਇੱਕ ਬਹੁਤ ਸੁੰਦਰ ਉਪਰਾਲਾ ਜਿਹੜਾ ਸਮਾਜ ਵਾਸਤੇ ਕੀਤਾ ਕਿ ਸਾਨੂੰ ਇੱਕ ਬਾਹਰਲੀ ਪਹਿਚਾਣ ਬਖਸ਼ਿਸ਼ ਕੀਤੀ, ਭਾਵੇਂ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੱਕ। ਬਹੁਤ ਵਿਦਵਾਨਾਂ ਨੇ ਇਸ ਗੱਲ ਦੇ ਉੱਤੇ ਪ੍ਰਚਾਰਿਆ ਵੀ ਹੈ, ਲਿਖਿਆ ਵੀ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੱਕ ਚਰਨ ਪੌਲ ਦਾ ਕੰਮ ਚੱਲਦਾ ਰਿਹਾ, ਅਤੇ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਖੰਡੇ ਦੀ ਪੌਲ ਦੇ ਵਿੱਚ ਇਸ ਨੂੰ ਤਬਦੀਲ ਕਰ ਦਿੱਤਾ। ਪਰ ਇਹ ਗੱਲ ਜਦੋਂ ਅਸੀਂ ਭਾਈ ਗੁਰਦਾਸ ਜੀ ਦੀਆਂ ਪੌੜੀਆਂ ਵਿੱਚੋਂ ਪੜ੍ਹਦੇ ਹਾਂ ਕਿ ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਚਰਨਾਮ੍ਰਿਤ ਗੁਰਬਾਣੀ ਵਿੱਚੋਂ ਸਾਨੂੰ ਇੱਦਾਂ ਦਾ ਕੋਈ ਹਵਾਲਾ ਨਹੀਂ ਮਿਲਦਾ ਸਿਵਾਏ ਭਾਈ ਗੁਰਦਾਸ ਜੀ ਦੀ ਪੌੜੀ ਤੋਂ। ਅਤੇ ਭਾਈ ਗੁਰਦਾਸ ਜੀ ਉਹ ਸ਼ਖਸ ਨੇ ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕੇ ਬਾਣੀ ਲਿਖੀ ਹੈ, ਅਤੇ ਸੁਭਾਵਿਕ ਹੈ ਜਦੋਂ ਉਹਨਾਂ ਨੇ ਬਾਣੀ ਲਿਖੀ ਆ ਅਤੇ ਜਿਹੜੇ ਚਰਨ ਉਹਨਾਂ ਨੇ ਗੁਰਬਾਣੀ ਵਿੱਚ ਪੜ੍ਹੇ ਅਤੇ ਸਮਝੇ ਨੇ ਉਹੀ ਚਰਨਾਂ ਦਾ ਗੱਲ ਉਹਨਾਂ ਨੇ ਆਪਣੀਆਂ ਪੌੜੀਆਂ ਵਿੱਚ ਕੀਤੀ ਹੋਏਗੀ। ਅਤੇ ਜਿਹੜੀ ਗੱਲ ਬਾਣੀ ਵਿੱਚ ਆਈ ਹੈ, ਚਰਨ ਗੁਰਬਾਣੀ ਵਿੱਚ ਸ਼ਬਦ ਵਾਸਤੇ ਆਇਆ, ਗੁਰੂ ਦੀ ਸਿੱਖਿਆ ਵਾਸਤੇ, ਗੁਰੂ ਦੇ ਉਪਦੇਸ਼ ਨੂੰ ਚਰਨ ਸ਼ਬਦ ਦੇ ਨਾਲ ਜਿਹੜਾ ਹੈ ਗੁਰੂ ਸਾਹਿਬ ਜੀ ਨੇ ਉਹਦੀ ਵਰਤੋਂ ਕੀਤੀ ਹੈ ਕਿ ਜਿਵੇਂ ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ, ਜਾਂ ਜਨ ਕੇ ਚਰਨ ਵਸੈ ਮੇਰੇ ਹੀਰ ਹੈ ਜਾਂ ਸੰਗ ਪੁਨੀਤਾ ਦੇਹੀ। ਭਾਈ ਗੁਰਦਾਸ ਜੀ ਵੀ ਇੱਥੇ ਇਹੋ ਗੱਲ ਕਹਿੰਦੇ ਨੇ ਵੀ ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ, ਚਰਨ ਦਾ ਅਰਥ ਸ਼ਬਦ, ਧੋਏ ਦਾ ਅਰਥ ਹੈ ਗੁਰੂ ਦੇ ਸ਼ਬਦ ਦੀ ਸਿੱਖਿਆ, ਉਹਦੀ ਵਿਚਾਰ, ਚਰਨ ਧੋਏ ਰਹਿ ਰਾਸ ਕਰ, ਰਹਿ ਰਾਸ ਦਾ ਅਰਥ ਹੈ ਰਸਤੇ ਦੀ ਰਾਸ ਪੂੰਜੀ। ਜਿਵੇਂ ਇੱਕ ਯਾਤਰੂ ਘਰੋਂ ਤੁਰ ਲੱਗਦਾ ਅਤੇ ਉਹ ਰਸਤੇ ਵਿੱਚ ਕੋਈ ਵਰਤਣ ਵਾਸਤੇ ਪੈਸਾ ਵੀ ਲੈ ਕੇ ਜਾਂਦਾ, ਘਰੋਂ ਰੋਟੀ ਵੀ ਬਣਾ ਕੇ ਖੜਦਾ, ਅਤੇ ਸਿੱਖ ਵਾਸਤੇ ਰਸਤੇ ਦੀ ਰਾਸ ਪੂੰਜੀ ਕਿਹੜੀ ਹੈ? ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਅਧਿਆਤਮਿਕ ਤੌਰ 'ਤੇ। ਚਰਨ ਧੋਏ ਰਹਿ ਰਾਸ ਕਰ ਚਰਨਾ ਮ੍ਰਿਤ ਸਿੱਖਾਂ ਪਲਾਇਆ, ਮ੍ਰਿਤ ਦਾ ਅਰਥ ਹੈ ਮੌਤ, ਅੰਮ੍ਰਿਤ ਦਾ ਅਰਥ ਵਾ ਜਿਹੜਾ ਸਾਨੂੰ ਮ੍ਰਿਤੂ ਤੋਂ ਆਤਮਕ ਮੌਤ ਤੋਂ ਰਹਿਤ ਕਰਨ ਵਾਲਾ ਕੌਣ ਆ? ਉਹ ਆ ਗੁਰੂ ਦਾ ਸ਼ਬਦ। ਸ਼ਬਦ ਮਰੋ ਫਿਰ ਜੀਵੋ ਸਾਧੀ, ਤਾਂ ਫਿਰ ਮਰਨਾ ਹੋਈ, ਅੰਮ੍ਰਿਤ ਨਾਮ ਸਦਾ ਮਨ ਮਿੱਠਾ, ਸ਼ਬਦ ਹੈ ਪਾਵੇ ਕੋਈ। ਇਹਦਾ ਅਰਥ ਇਹ ਆ ਕਿ ਭਾਈ ਗੁਰਦਾਸ ਜੀ ਨੇ ਜਿਹੜੀ ਗੱਲ ਕਹੀ ਆ ਕਿ ਗੁਰੂ ਨਾਨਕ ਸਾਹਿਬ ਜੀ ਸ਼ਬਦ ਦੀ ਵਿਚਾਰ ਦਾ ਚਰਨਾਮ੍ਰਿਤ ਦਿੰਦੇ ਰਹੇ, ਗੁਰੂ ਦੀ ਸਿੱਖਿਆ ਦਾ ਚਰਨਾਮ੍ਰਿਤ ਦਿੰਦੇ ਰਹੇ ਨੌਵੇਂ ਪਾਤਸ਼ਾਹ ਤੱਕ। ਨੌਵੇਂ ਪਾਤਸ਼ਾਹ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਨੇ ਇਸ ਨੂੰ ਖੰਡੇ ਬਾਟੇ ਦੀ ਪੌਲ ਵਿੱਚ ਤਬਦੀਲ ਕੀਤਾ, ਪੰਜਾਂ ਪਿਆਰਿਆਂ ਦੇ ਰੂਪ ਦੇ ਵਿੱਚ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਸਾਨੂੰ ਇੱਕ ਸੋਹਣਾ ਸਰੂਪ ਬਖਸ਼ਿਸ਼ ਕੀਤਾ। ਪਰ ਜਦੋਂ ਅਸੀਂ ਖਾਲਸੇ ਦੀ ਡੈਫੀਨੇਸ਼ਨ ਪੜ੍ਹਦੇ ਹਾਂ ਤਾਂ ਖਾਲਸਾ ਦਾ ਅਰਥ ਹੈ ਉਹ ਜ਼ਮੀਨ, ਉਹ ਧਰਤੀ ਜਿਹੜੀ ਸਿੱਧੀ ਬਾਦਸ਼ਾਹ ਦੇ ਅਧੀਨ ਹੋਵੇ, ਭਾਵ ਖਾਲਸਾ ਉਸਨੂੰ ਆਖਿਆ ਜਿਹੜਾ ਸਿੱਧਾ ਇੱਕ ਅਕਾਲ ਦਾ ਪੁਜਾਰੀ ਹੋਵੇ। ਪਰ ਅੱਜ ਵੇਖਣ ਵਿੱਚ ਆਉਂਦਾ ਹੈ ਕਿ ਅਸੀਂ ਖਾਲਸੇ ਵੀ ਅਖਵਾ ਰਹੇ ਹਾਂ ਪਰ ਅੱਜ ਜ਼ਮੀਨਾਂ 'ਤੇ ਕਬਜ਼ੇ ਵੀ ਕੀਤੇ ਹੋਏ ਨੇ। ਖਾਲਸੇ ਬਣਨ ਤੋਂ ਬਾਅਦ ਕੋਈ ਡੇਰੇਦਾਰ ਕਹਿੰਦਾ ਜੀ ਇਹ ਸਾਡਾ ਸਿੱਖ ਹੈ, ਅਤੇ ਆਪਣੇ ਆਪ ਨੂੰ ਵੀ ਅਸੀਂ ਇਹੋ ਸਬੂਤ ਦੇ ਰਹੇ ਹਾਂ ਕਿ ਮੈਂ ਫਲਾਣੇ ਬਾਬਾ ਜੀ ਕੋਲੋਂ ਅੰਮ੍ਰਿਤ ਛਕਿਆ, ਫਲਾਣੇ ਬਾਬਾ ਜੀ ਕੋਲੋਂ ਅੰਮ੍ਰਿਤ ਛਕਿਆ ਹੈ। ਖੰਡੇ ਬਾਟੇ ਦੀ ਪੌ ਲੈਣ ਤੋਂ ਬਾਅਦ ਸਿੱਖ ਨੇ ਇਹ ਸਬੂਤ ਦੇਣਾ ਕਿ ਪੰਜ ਪਿਆਰਿਆਂ ਕੋਲੋਂ ਖੰਡੇ ਦੀ ਪੌ ਲਈ ਹੈ ਅਤੇ ਮੈਂ ਸਿੱਖ ਕੇਵਲ ਗੁਰੂ ਦਾ ਹਾਂ। ਪਰ ਅੱਜ ਵੇਖਣ ਵਿੱਚ ਆਉਂਦਾ ਹੈ ਕਿ ਜਿਹੜੇ ਡੇਰਿਆਂ ਤੋਂ ਅੰਮ੍ਰਿਤ ਛਕਦੇ ਨੇ ਉਹ ਭਾਵੇਂ ਇਹ ਕਹਿੰਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲੱਗੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਦੀ ਸੁਰਤ ਵਿੱਚ ਜਿਸ ਡੇਰੇ ਵਿੱਚ ਉਹਨਾਂ ਨੇ ਉਹ ਅੰਮ੍ਰਿਤ ਛਕਿਆ ਹੁੰਦਾ ਉਹਦਾ ਪ੍ਰਭਾਵ ਬਾਬੇ ਦਾ ਉਹਨਾਂ ਦੀ ਸੁਰਤ ਉੱਤੇ ਕਿਤੇ ਨਾ ਕਿਤੇ ਰਹਿ ਜਾਂਦਾ। ਤਾਂ ਹੀ ਤੁਸੀਂ ਵੇਖੋ ਜਿਹੜੇ ਡੇਰਿਆਂ ਨਾਲ ਜੁੜੇ ਆ ਉਹਨਾਂ ਦੀਆਂ ਬਾਬਿਆਂ ਦੀਆਂ ਫੋਟੋਆਂ ਘਰਾਂ ਵਿੱਚ ਲਾਈਆਂ, ਉਹਨਾਂ ਗਾੜੀ ਮੱਥੇ ਵੀ ਟੇਕਦੇ ਆ ਅਤੇ ਸਾਰੀ ਸਿੱਖਿਆ ਉਹਨਾਂ ਡੇਰਿਆਂ ਦੀ ਮੰਨਦੇ ਆ। ਅਤੇ ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਜੇ ਅਸੀਂ ਵਾਕਿਆ ਹੀ ਹਰ ਸਾਲ ਅਸੀਂ ਖਾਲਸੇ ਦਾ ਸਾਜਨਾ ਦਿਵਸ ਮਨਾਉਂਦੇ ਹਾਂ, ਜੇ ਵਾਕਿਆ ਕਿ ਅਸੀਂ ਅੰਦਰੋਂ ਗੁਰੂ ਦੇ ਨਾਲ ਪਿਆਰ ਕਰਦੇ ਹਾਂ ਤਾਂ ਸਾਨੂੰ ਪੰਜਾਂ ਪੈਰਾਂ ਦੇ ਕੋਲੋਂ ਖੰਡੇ ਦੀ ਪੌ ਲੈ ਕੇ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਨਾਲ ਜੋੜਨਾ ਚਾਹੀਦਾ। ਸਾਨੂੰ ਕਿਸੇ ਵੀ ਵਿਚੋਲੇ ਦੀ ਜ਼ਰੂਰਤ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਉਸ ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਗੁਰੂ ਨੂੰ ਵਿਚੋਲਾ ਕਿਹਾ, ਜੈਸਾ ਸਤਿਗੁਰ ਸੁਣੀਦਾ ਤੈ ਸੋਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾ ਕਾ ਬਸੀਠ। ਪਰ ਅੱਜ ਹੱਸਵੇਣੀ ਜੀ ਗੱਲ ਬਣ ਗਈ ਹੈ ਕਿ ਅਸੀਂ ਗੁਰੂ ਤੱਕ ਪਹੁੰਚਣ ਲਈ ਵੀ ਵਿਚੋਲੇ ਲੱਭਦੇ ਪਏ ਹਾਂ। ਸਾਨੂੰ ਗੁਰੂ ਤੱਕ ਪਹੁੰਚਣ ਲਈ ਕਿਸੇ ਵਿਚੋਲੇ ਦੀ ਜ਼ਰੂਰਤ ਨਹੀਂ ਹੈ, ਬਲਕਿ ਸਾਨੂੰ ਗੁਰੂ ਦੀ ਸਿੱਖਿਆ ਉੱਤੇ ਪਹਿਰਾ ਦੇ ਕੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨ ਦੀ ਜ਼ਰੂਰਤ ਹੈ। ਕਿਉਂਕਿ ਅੱਜ ਖੰਡੇ ਬਾਟੇ ਦੀ ਪੌਲ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਵਹਿਮ ਭਰਮ ਪਖੰਡ ਖੜ੍ਹੇ ਕਰ ਦਿੱਤੇ ਗਏ ਨੇ। ਅੱਜ ਸਾਨੂੰ ਲੋੜ ਹੈ ਕਿ
ਡੇਰਿਆਂ ਦੀ ਮਰਿਆਦਾ ਛੱਡ ਕੇ ਜਿਹੜੀ ਅਕਾਲ ਤਖ਼ਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਉਹਦੇ ਉੱਤੇ ਪਹਿਰਾ ਦੇਈਏ, ਉਹਨੂੰ ਸਮਝੀਏ, ਕਿਉਂਕਿ ਉਹਦੇ ਵਿੱਚ ਖੰਡੇ ਦੀ ਪੌਲ ਤਿਆਰ ਕਰਨ ਦੀਆਂ ਜੋ ਵਿਧੀਆਂ ਵਿਧਾਨ ਜੋ ਤਰੀਕੇ ਦੱਸੇ ਹੋਏ ਨੇ, ਉਸ ਤੋਂ ਬਾਅਦ ਖੰਡੇ ਦੀ ਪੌਲ ਲੈਣ ਤੋਂ ਬਾਅਦ ਜਿਹੜੇ ਤਰ੍ਹਾਂ ਤਰ੍ਹਾਂ ਦੇ ਵਹਿਮ ਭਰਮਾਂ, ਨੱਕ ਸ਼ਿਰ ਕੰਨ ਸ਼ਿਰ ਗਹਿਣਾ ਨਹੀਂ ਪਾਉਣਾ, ਕਿਉਂਕਿ ਜਿਹੜੇ ਡੇਰਿਆਂ ਕੋਲ ਅਮਰ ਛਕਦੇ ਆ ਉੱਥੇ ਕਹਿੰਦੇ ਜੀ 40 ਦਿਨ ਤੁਸੀਂ ਇਹ ਗਹਿਣਾ ਨਾ ਪਾਓ, 40 ਦਿਨ ਬਾਅਦ ਪਾ ਲਓ। ਇੱਦਾਂ ਦੇ ਅਨੇਕਾਂ ਭਰਮ ਜਿਹੜੇ ਸਾਡੀ ਸਾਹਮਣੇ ਖੜ੍ਹੇ ਕੀਤੇ ਗਏ ਨੇ। ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਅਕਾਲ ਤਖ਼ਤ ਵੱਲੋਂ ਜਿਹੜੀ ਪ੍ਰਵਾਨ ਸਿੱਖ ਰਹਿਤ ਮਰਿਆਦਾ ਆਪ ਖੁਦ ਪੜ੍ਹੀਏ, ਖੁਦ ਪ੍ਰਚਾਰੀਏ, ਖੁਦ ਆਪਣੇ ਬੱਚਿਆਂ ਨੂੰ ਦੱਸੀਏ, ਅਤੇ ਨਰੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਆਪ ਪੜ੍ਹਨ ਦਾ ਯਤਨ ਕਰੀਏ, ਉਹਦਾ ਅਧਿਐਨ ਕਰੀਏ, ਸਹਿਜ ਪਾਠ ਕਰੀਏ, ਕਿਉਂਕਿ ਅੱਜ ਬੜਾ ਵਧੀਆ ਸਾਡੇ ਕੋਲ ਸਾਧਨ ਆ, ਕਿਉਂਕਿ ਇੰਟਰਨੈੱਟ ਦਾ ਮੇਰੇ ਖਿਆਲ 'ਚ ਕੋਈ ਵੀ ਪਰਿਵਾਰ ਐਸਾ ਨਹੀਂ ਜਿਨ੍ਹਾਂ ਦੇ ਘਰਾਂ ਵਿੱਚ ਇੰਟਰਨੈੱਟ ਦੀ ਸੁਵਿਧਾ ਨਾ ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਅਰਥ ਆਪ ਪੜ੍ਹ ਕੇ ਸੁਣਾ ਸਕਦੇ ਹਾਂ, ਵਿਚਾਰ ਦੇ ਸਕਦੇ ਹਾਂ। ਪੁਰਾਣਾ ਸਮਾਂ ਸੀ ਜਦੋਂ ਇਹਨਾਂ ਚੀਜ਼ਾਂ ਦਾ ਪ੍ਰਬੰਧ ਨਹੀਂ ਸੀ, ਕੋਈ ਕਿਸੇ ਕੋਲ ਕਿਤਾਬ ਨਹੀਂ ਸੀ, ਕੋਈ ਖਰੀਦ ਨਹੀਂ ਸੀ ਸਕਦਾ। ਹੁਣ ਤਾਂ ਸਾਡੇ ਕੋਲ ਐਡੇ ਵਧੀਆ ਸਾਧਨ, ਹੁਣ ਤਾਂ ਇਸ ਤਰ੍ਹਾਂ ਵਾ ਜਿਵੇਂ ਸਾਡੇ ਸਿਰਾਣੇ ਪਿਆ ਪਾਣੀ ਆ, ਬਿਲਕੁਲ ਸਾਡੇ ਕੋਲ ਆ। ਅਸੀਂ ਹੁਣ ਉਸਨੂੰ ਨਾ ਪੀਏ, ਇਹ ਸਾਡੀ ਆਪਣੀ ਬਦਕਿਸਮਤੀ ਆ। ਸਾਡੇ ਸਾਹਮਣੇ ਭੋਜਨ ਪਿਆ, ਅਸੀਂ ਆਪ ਨਾ ਖਾਈਏ, ਅਤੇ ਇਹ ਸਾਡੀ ਆਪਣੀ ਬਦਕਿਸਮਤੀ ਆ। ਸਭ ਕੁਝ ਸਾਡੇ ਕੋਲ ਪਿਆ, ਪਰ ਸਾਨੂੰ ਪੜ੍ਹਨਾ ਅਤੇ ਵਿਚਾਰਨਾ ਆ ਪੈਣਾ ਵਾ। ਤਾਂ ਹੀ ਸਾਡੇ ਇਹ ਹਰ ਸਾਲ ਆਏ ਦਿਨ, ਚਾਹੇ ਉਹ ਕਿਸੇ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੋਵੇ, ਚਾਹੇ ਕਿਸੇ ਸਿੱਖ ਦਾ ਜਾਂ ਗੁਰੂ ਸਾਹਿਬ ਦਾ ਸ਼ਹੀਦੀ ਦਿਨ ਹੋਵੇ, ਚਾਹੇ ਖਾਲਸੇ ਦਾ ਸਾਜਨਾ ਦਿਵਸ ਹੋਵੇ, ਤਾਂ ਹੀ ਸਾਡੇ ਮਨਾਉਣੇ ਇਹ ਸਫਲ ਵਾ। ਅਤੇ ਫਿਰ ਬੇਨਤੀ ਕਰਨੀ ਚਾਹੁੰਦਾ, ਖਾਲਸਾਦਾਰ ਸਾ ਉਹ ਜ਼ਮੀਨ ਜਿਹੜੀ ਸਿੱਧੀ ਬਾਦਸ਼ਾਹ ਦੇ ਅਧੀਨ ਹੋਵੇ, ਅਤੇ ਖਾਲਸਾ ਉਸਨੂੰ ਕਿਹਾ ਜਾਂਦਾ ਸੀ ਜਿਹੜਾ ਸਿੱਧਾ ਅਕਾਲ ਦਾ ਪੁਜਾਰੀ ਹੋਵੇ। ਪਰ ਅੱਜ ਸਾਧਾਂ ਦੀਆਂ ਟੋਇਲਟਾਂ ਨੂੰ ਮੱਥੇ ਟੇਕਣ ਵਾਲਾ ਵੀ ਆਪਣੇ ਆਪ ਨੂੰ ਖਾਲਸਾ ਖਵਾ ਰਿਹਾ, ਖੁੰਡੀਆਂ ਸਾਧਾਂ ਦੀਆਂ ਜੁੱਤੀਆਂ ਦੇ ਅੱਗੇ ਮੱਥੇ ਟੇਕਣ ਵਾਲਾ ਵੀ ਆਪਣੇ ਆਪ ਨੂੰ ਖਾਲਸਾ ਖਵਾ ਰਿਹਾ, ਜਿਹੜਾ ਜੋਤਸ਼ੀਆਂ ਅੱਗੇ ਹੱਥ ਅੱਡ ਕੇ ਉਹਨਾਂ ਕੋਲ ਆਪਣੇ ਚੰਗੇ ਮਾੜੇ ਦਿਨ ਪੁੱਛ ਰਿਹਾ, ਉਹ ਵੀ ਆਪਣੇ ਆਪ ਨੂੰ ਖਾਲਸਾ ਖਵਾ ਰਿਹਾ, ਜਿਹੜਾ ਮੱਠੀਆਂ ਅਤੇ ਦੀਵੇ ਜਗਾ ਰਿਹਾ ਉਹ ਵੀ ਆਪਣੇ ਆਪ ਨੂੰ ਖਾਲਸਾ ਖਵਾ ਰਿਹਾ। ਅਤੇ ਇਹ ਇਸ ਤਰ੍ਹਾਂ ਦੀ ਹਾਸੋ ਹੀ ਨਹੀਂ ਗੱਲ ਬਣ ਗਈ ਆ ਵੀ ਖਾਲਸਾ ਤਾਂ ਉਹ ਜ਼ਮੀਨ ਸੀ ਜਿਹੜੀ ਸਿੱਧੀ ਬਾਦਸ਼ਾਹ ਦੇ ਅਧੀਨ ਹੋਵੇ, ਅਤੇ ਸਿੱਖ ਉਸਨੂੰ ਖਾਲਸਾ ਆਖਿਆ ਜਿਹੜਾ ਇੱਕ ਅਕਾਲ ਦਾ ਪੁਜਾਰੀ ਹੋਵੇ। ਪੂਜਾ ਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਆਉਣ ਵਾਲੇ ਸਮੇਂ 'ਚ ਕਿਤੇ ਇੰਝ ਨਾ ਹੋਵੇ ਅੰਦਰੋਂ ਬੰਦਾ ਗਧਾ ਹੋਵੇ ਅਤੇ ਬਾਹਰੋਂ ਰੂਪ ਆਪਣਾ ਉਹ ਸਿੱਖੀ ਵਾਲਾ ਧਾਰਨ ਕਰ ਲਵੇ। ਬਾਣੀ ਵਿੱਚ ਗਧਾ ਉਸਨੂੰ ਆਖਿਆ ਤਿਆਗ ਸੁਆਮੀ ਆਣ ਕੋ ਚਿਤਵਤ ਮੂੜ ਮੁਗਧ ਖਲ ਖਰਤੇ। ਬਾਣੀ 'ਚ ਲਿਖਿਆ ਜਿਹੜਾ ਇੱਕ ਰੱਬ ਨੂੰ ਛੱਡ ਕੇ ਥਾਂ ਥਾਂ 'ਤੇ ਮੱਥੇ ਟੇਕਦਾ, ਸਾਹਿਬ ਦੀ ਬਾਣੀ ਉਸਨੂੰ ਗਧਾ ਭਾਵ ਖੋਤਾ ਆਖਦੀ ਹੈ। ਕਿਤੇ ਨਾ ਹੋਵੇ ਸਾਡੀ ਬਾਹਰੋਂ ਵੇਖਣ ਨੂੰ ਦਿੱਖ ਸ਼ੇਰਾਂ ਵਾਲੀ ਹੋਵੇ ਅਤੇ ਅੰਦਰੋਂ ਅਸੀਂ ਗਧਿਆਂ ਵਾਲੇ ਕੰਮ ਕਰਦੇ ਹੋਈਏ। ਤਾਂ ਹੀ ਸਾਡੇ ਦਿਨ ਮਨਾਏ ਸਫਲ ਆ ਕਿ ਅਸੀਂ ਉਸ ਪਰਮਾਤਮਾ ਦੇ ਰੂਪ ਬਣ ਕੇ ਪਰਮਾਤਮਾ ਦੀ ਵਿਚਾਰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਕੇ ਅਸਲੀ ਖਾਲਸੇ ਬਣ ਸਕੀਏ, ਅਤੇ ਮਾਣ ਨਾ ਕਹਿ ਸਕੀਏ ਅਸੀਂ ਉਸ ਅਕਾਲ ਦੇ ਪੁਜਾਰੀ ਹਾਂ, ਅਤੇ ਕਹਿ ਸਕੀਏ ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਇੱਕੋ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਰਾਡਾਈਮ ਤੁਹਾਡਾ ਟਾਇਲ ਸ਼ੋਰੂਮ। ਪੈਰਾਡਾਈਮ ਸਰਵਿਸਿਜ਼ ਕੋਲ ਹੈ ਸ਼ਾਨਦਾਰ ਟਾਇਲਸ, ਮੋਜ਼ੇਕ, ਲੈਮੀਨੇਟ, ਇੰਜੀਨੀਅਰਡ ਵੁੱਡ ਅਤੇ ਵਾਟਰਪ੍ਰੂਫ ਫਲੋਰਿੰਗ ਦੀ ਬਿਹਤਰੀਨ ਸਿਲੈਕਸ਼ਨ। ਖੂਬਸੂਰਤ ਫਲੋਰਸ ਹੋਣ ਜਾਂ ਵਾਲ ਫੀਚਰਸ, ਸਭ ਤੋਂ ਵੱਧ ਵੈਰਾਈਟੀ ਮਿਲੇਗੀ ਪੈਰਾਡਾਈਮ ਸਰਵਿਸਿਜ਼ ਤੇ, ਅਤੇ ਉਹ ਵੀ ਤੁਹਾਡੇ ਬਜਟ ਦੇ ਮੁਤਾਬਿਕ। ਕਲਾਇੰਟਸ ਲਈ ਫ੍ਰੀ ਡਿਜ਼ਾਈਨਿੰਗ ਕੰਸਲਟੇਸ਼ਨਸ ਵੀ ਅਵੇਲੇਬਲ ਹਨ। ਪੈਰਾਡਾਈਮ ਹਫਤੇ ਦੇ 7 ਦਿਨ ਖੁੱਲੇ, 134 and 76th Avenue, ਸਰੀ, 778-592-4500। ਪੈਰਾਡਾਈਮ ਸਰਵਿਸਿਜ਼, ਫੜਪਨਾ ਟਾਇਲ ਸ਼ੋਰੂਮ। ਜੇਕਰ ਤੁਸੀਂ ਕੰਪਲੀਟ ਫਾਈਨੈਂਸ਼ੀਅਲ ਪਲੈਨਿੰਗ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਇਨਵੈਸਟਮੈਂਟ ਪਲਾਨ ਕਰਨਾ ਚਾਹੁੰਦੇ ਹੋ, ਸਕਰੀਨ ਤੋਂ ਸਾਡਾ ਨੰਬਰ ਲੈ ਕੇ ਕਾਲ ਕਰ ਸਕਦੇ ਹੋ। Karen thought she won a gift card, but we had a much bigger surprise for her. We rise by lifting others. Sant Motors. ਓਨਟੇਰੀਓ ਦੀ ਮੰਨੀ ਪਰਮੰਨੀ ਰਾਇਲ ਸਟਾਰ ਰਿਐਲਟੀ, ਜਿਨ੍ਹਾਂ ਦੇ ਆਫਿਸ ਹੁਣ ਓਨਟੇਰੀਓ ਦੇ ਤਕਰੀਬਨ ਹਰ ਸ਼ਹਿਰ ਵਿੱਚ ਹਨ। ਹੈੱਡ ਆਫਿਸ 410 ਅਤੇ ਸਟੀਲਸ ਤੇ ਹੈ। ਰਾਇਲ ਸਟਾਰ ਦੀ ਟੀਮ ਜੁਆਇਨ ਕਰਨ ਲਈ ਪਰਮਿੰਦਰ ਢਿੱਲੋਂ ਨੂੰ ਸੰਪਰਕ ਕਰੋ 905-793-1111। ਜ਼ਿੰਦਗੀ ਸੰਘਰਸ਼ ਦਾ ਦੂਜਾ ਨਾਂ। ਜੇ ਤੁਸੀਂ ਕਿਸੇ ਵੀ ਔਖੇ ਸਮੇਂ 'ਚੋਂ ਗੁਜ਼ਰ ਰਹੇ ਹੋ, ਜੇ ਤੁਹਾਡਾ ਕੋਈ ਸੀਰੀਅਸ ਕਾਰ ਐਕਸੀਡੈਂਟ ਹੋ ਗਿਆ ਜਾਂ ਕਿਸੇ ਸੰਗੀਨ ਪੁਲਿਸ ਕੇਸ ਵਿੱਚ ਫਸ ਗਏ ਹੋ, ਤੁਸੀਂ ਸਾਡੇ ਐਬਟਫਰਡ ਜਾਂ ਸਰੀ ਆਫਿਸ ਜਦ ਮਰਜ਼ੀ ਫੋਨ ਕਰ ਸਕਦੇ ਹੋ। ਵੀ ਆਰ ਓਨਲੀ ਅ ਫੋਨ ਕਾਲ ਅਵੇ।
ਓਏ ਮੈਨੂੰ ਤਾਂ ਆਪਣੀਆਂ ਅੱਖਾਂ ਤੇ ਯਕੀਨ ਹੀ ਨਹੀਂ ਆਉਂਦਾ ਕਿ ਇਹ ਉਹੀ ਸਿੰਮੀ ਆ ਜਿਹੜੀ ਇੰਡੀਆ ਗਈ ਸੀ ਓਵਰਵੇਟ ਨਾਲ ਤੇ ਹੁਣ ਆਈ ਹੈ ਪਰਫੈਕਟ ਸ਼ੇਪ ਨਾਲ। ਇੰਨਾ ਹੀ ਨਹੀਂ, ਮੇਰੀ ਸ਼ੂਗਰ ਤੇ ਖਰਾਟਿਆਂ ਦੀ ਪ੍ਰੋਬਲਮ ਵੀ ਠੀਕ ਹੋ ਗਈ ਹੈ। ਜੀ ਹਾਂ, ਮੋਟਾਪੇ ਦਾ ਚਾਹੇ ਕੋਈ ਵੀ ਕਾਰਨ ਹੋਵੇ ਪਰ ਮੋਟਾਪੇ ਦੇ ਪੱਕੇ ਦੇ ਸਫਲ ਇਲਾਜ ਲਈ ਨਾਰਥ ਇੰਡੀਆ ਦਾ ਸਭ ਤੋਂ ਭਰੋਸੇਮੰਦ ਅਤੇ ਸਕਸੈਸਫੁਲ ਬੈਰੀਐਟ੍ਰਿਕ ਸਰਜਰੀ ਸੈਂਟਰ ਜੰਮੂ ਹਸਪੀਟਲ ਜਲੰਧਰ, ਵਰਲਡ ਕਲਾਸ ਫੈਸਿਲਿਟੀਜ਼ ਐਟ ਅਫੋਰਡੇਬਲ ਪ੍ਰਾਈਸਿਸ। ਵਧੇਰੇ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ ਜੰਮੂ ਹਸਪੀਟਲ ਦੇ ਡਾਕਟਰ ਗੁਰਵਿੰਦਰ ਸਿੰਘ ਜੰਮੂ ਨੂੰ। ਕਾਲ ਕਰੋ 98140 70 870। इधर आओ, मैं बताती हूँ। पूछो, क्या पूछना है? दादी, ये प्योर क्या होता है? प्योर, प्योर है शुद्ध, प्योर है खालिस, प्योर है परिवार के रिश्ते, जैसे माँ का बेटे से, बहन का भाई से, बेटी का बाप से, दादी का पोते से, और पोते का बेसन के लड्डू से। बिल्कुल ऐसा ही प्योर रिश्ता है शेर बेसन का, सिर्फ चने की दाल से बना, शुद्ध और खालिस। शेर बेसन, यही तो प्योर है। उम्मीद करता हाँ साडे दर्शकों नूं साडी अज दी कोशिश, साडा अज दा प्रोग्राम भी पसंद आ रहा होवेगा। संगीत दे विच बड़ी ताकत है, संगीत प्रभावित करता है समुची मानवता नूं, सिर्फ इंसानां नूं ही प्रभावित नहीं करता बल्कि पशु पंछी जानवरां नूं भी प्रभावित करता है, इत्थों तक कि बनस्पति नूं भी प्रभावित करता है। इस करके गुरु साहिबान ने जिन्नी भी बाणी रची कविता दे विच है, रागां दे विच बाणी रची गई, और संगीत दी कहिंदे हुंदे आ कोई ਭਾਸ਼ਾ ਨਹੀਂ ਹੁੰਦੀ, ਇਸ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਤੁਹਾਡੇ 'ਤੇ ਅਸਰ ਕਰਦਾ ਹੈ, ਬੇਸ਼ੱਕ ਤੁਹਾਨੂੰ ਬੋਲੀ ਸਮਝ ਆਉਂਦੀ ਹੈ ਜਾਂ ਨਹੀਂ। ਇਸੇ ਕਰਕੇ ਬਹੁਤ ਸਾਰੇ ਗੀਤ ਹਨ ਜਿਹੜੇ ਕਿ ਦੂਜੀਆਂ ਕੌਮਾਂ ਦੇ ਵਿੱਚ ਵੀ ਪ੍ਰਚਲਿਤ ਹੋਏ ਹਨ। ਸੋ ਜੇ ਆਪਾਂ ਬਿਹਾਰੀ ਲੜਕੀ ਜਿਹੜੀ ਕਿ ਬਹੁਤ ਹੀ ਟੈਲੈਂਟਡ ਹੈ ਮੈਥਲੀ ਠਾਕਰ, ਉਸ ਦੀ ਗੱਲ ਕਰੀਏ, ਉਸਨੇ ਆਪਣੀ ਭਾਸ਼ਾ ਦੇ ਵਿੱਚ ਤਾਂ ਗਾਇਆ ਹੀ ਹੈ, ਉਸਨੇ ਦੂਸਰੀਆਂ ਜ਼ੁਬਾਨਾਂ ਨੂੰ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਗਾਇਆ ਹੈ ਔਰ ਉਸਦਾ ਤਲਫਜ਼ ਵੀ ਬਹੁਤ ਅੱਛਾ ਹੈ। ਉਸਨੇ ਪੰਜਾਬੀ ਗੀਤ ਵੀ ਗਾਏ ਹਨ, ਗੁਰਬਾਣੀ ਦੇ ਸ਼ਬਦ ਗਾਇਨ ਵੀ ਕੀਤੇ ਹਨ। ਪ੍ਰੋਗਰਾਮ ਦੇ ਆਖਰ ਦੇ ਵਿੱਚ ਮੈਥਲੀ ਠਾਕਰ ਦੀ ਆਵਾਜ਼ ਦੇ ਵਿੱਚ ਇੱਕ ਪੰਜਾਬੀ ਦਾ ਸਦਾ ਬਹਾਰ ਗੀਤ ਸ਼ਾਮਿਲ ਕਰਦੇ ਹਾਂ, ਜਿਸ ਦੇ ਨਾਲ ਹੀ ਹੋ ਜਾਵੇਗੀ ਪ੍ਰੋਗਰਾਮ ਦੀ ਸਮਾਪਤੀ। ਬਲਜਿੰਦਰ ਸਿੰਘ ਅਟਵਾਲ ਨੂੰ ਇੱਥੇ ਹੀ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।